ਇਹਨਾਂ 'ਚ ਜਦ ਕੋਈ ਪਰਸਨ ਵੀਜ਼ੇ ਦੇ ਨਾਲ ਕੰਟਰੀ 'ਚ ਐਂਟਰ ਹੁੰਦਾ ਹੈ, ਲੀਗਲੀ ਐਂਟਰ ਹੁੰਦਾ ਹੈ, ਉਹਦੇ ਕੋਲ ਅਸਾਈਲਮ ਲਾਉਣ ਦੀ ਆਪਸ਼ਨ ਹੁੰਦੀ ਹੈ। ਹਾਂਜੀ ਸਿਮਰਨ ਜੀ, ਸੋ ਜੇ ਕੋਈ ਲੀਗਲੀ ਇਸ ਕੰਟਰੀ ਵਿੱਚ ਆ ਰਿਹਾ, ਚਾਹੇ ਉਹ ਵੀਜ਼ਾ ਰਾਹੀਂ ਆ ਰਿਹਾ ਜਾਂ ਕੋਈ ਐਡਵਾਂਸ ਪਰੋਲ ਲੈ ਕੇ ਆ ਰਿਹਾ ਜਾਂ ਜਿਹੜੀ ਇਹਨਾਂ ਦੀ ਟੈਂਪਰੇਰੀ ਪ੍ਰੋਟੈਕਸ਼ਨ ਹੈਗੀ ਹੈ ਉਹਦੇ ਰਾਹੀਂ ਆ ਰਿਹਾ, ਉਸ ਕਿਸੇ ਕਿਸੇ ਦੇਸ਼ਾਂ ਨੂੰ ਦਿੱਤੀ ਹੋਈ ਇਹਨਾਂ ਨੇ ਟੈਂਪਰੇਰੀ ਪਰੋਲ, ਉਹਨਾਂ ਉੱਪਰ ਨਾ ਤਾਂ CLP ਲਾਗੂ ਹੁੰਦੀ ਹੈ ਤੇ ਨਾ ਹੀ STB ਰੂਲ ਲਾਗੂ ਹੁੰਦਾ ਹੈ। ਅੱਛਾ ਜੀ, ਠੀਕ ਹੈ ਜੀ। ਜਿਵੇਂ ਮੈਂ ਦੱਸਿਆ ਕਿ CLP ਵਿੱਚ ਜਿਹੜੀ ਐਗਜ਼ੈਂਪਸ਼ਨਸ ਨੇ ਉਹ ਆਪਾਂ ਫੇਰ ਕਦੇ ਡਿਸਕਸ ਕਰਾਂਗੇ, ਉਹਨਾਂ ਵਿੱਚ ਐਗਜ਼ੈਂਪਸ਼ਨ ਉਹਨਾਂ ਨੇ ਲਿਖੀਆਂ ਹੋਈਆਂ ਨੇ। ਠੀਕ ਹੈ ਜੀ। ਸੋ ਬੇਸਿਕਲੀ ਬਿਕਾਜ਼ ਮੈਂਬਰ ਜਿਹੜਾ CLP ਦਾ ਨਾਮ ਹੈਗਾ ਵੀ ਸਰਕਮਵੈਂਸ਼ਨ ਆਫ ਲੀਗਲ ਪੈਥਵੇਸ, ਠੀਕ ਹੈ ਜੀ, ਵੀ ਤੁਸੀਂ ਲੀਗਲ ਪੈਥ ਨੂੰ ਸਰਕਮਵੈਂਟ ਕਰਕੇ ਜਾਓਗੇ ਤਾਂ ਅਸੀਂ ਤੁਹਾਨੂੰ ਪਨਿਸ਼ ਕਰਾਂਗੇ। ਅੱਛਾ ਜੀ। ਜੇ ਤੁਸੀਂ ਲੀਗਲ ਤਰੀਕੇ ਨਾਲ ਆ ਰਹੇ ਹੋ ਤੁਸੀਂ ਅਸਾਈਲਮ ਲਾ ਸਕਦੇ। ਠੀਕ ਹੈ। ਹਾਂਜੀ, ਉੱਥੋਂ ਕੋਈ ਜ਼ਿਆਦਾ ਪ੍ਰਿਵਿਲੇਜਸ ਹੁੰਦੀਆਂ ਨੇ ਇਨ ਦੈਟ ਕਰਕੇ। ਹਾਂਜੀ, ਫਿਰ ਤੁਹਾਡਾ ਜਿਹੜਾ ਪ੍ਰੋਸੈਸ ਹੈ ਕਿ ਨੋਰਮਲ ਪ੍ਰੋਸੈਸਿੰਗ ਚੱਲਦੀ ਹੈ ਜਿਵੇਂ CLP ਜਾਂ STB ਰੂਲ ਤੋਂ ਪਹਿਲਾਂ ਹੁੰਦੀ ਸੀ। ਅੱਛਾ ਜੀ। ਜਿਵੇਂ CLP ਬਾਰ ਹੈ ਤੇ ਜਾਂ STB ਰੂਲ ਦੀ ਬਾਰ ਕਹਿ ਲਓ, ਇਹ ਥੋੜੇ ਇੱਕ ਤਾਂ ਰਿਸਟ੍ਰਿਕਸ਼ਨ ਇਹਨਾਂ ਨੇ ਵਧਾ ਦਿੱਤੀਆਂ, ਉੱਤੋਂ ਜਿਹੜਾ ਲੀਗਲ ਸਟੈਂਡਰਡ ਹੈਗੇ ਨੇ ਵੀ ਉਹ ਕੇਸਾਂ ਨੂੰ ਜੱਜਾਂ ਨੇ ਡਿਸਾਈਡ ਕਿਵੇਂ ਕਰਨਾ ਹੈ ਉਹ ਸਟੈਂਡਰਡ ਵੀ ਇਹਨਾਂ ਨੇ ਵਧਾ ਦਿੱਤਾ ਹੋਇਆ। ਅੱਛਾ ਜੀ। ਹਾਂਜੀ।